ਪੰਜਾਬੀ ਫਿਲਮ ਕਿਸਮਤ ਦੇ ਨਾਲ ਪੰਜਾਬੀ ਫਿਲਮ ਇੰਡਸਟਰੀ 'ਚ ਡੈਬਿਊ ਕਰਨ ਵਾਲੀ ਐਕਟਰੈਸ ਤਾਨੀਆ ਨੇ ਬਹੁਤ ਹੀ ਜਲਦ ਫਿਲਮ ਇੰਡਸਟਰੀ 'ਚ ਆਪਣੀ ਪਹਿਚਾਣ ਬਣਾਈ ਅਤੇ ਬਹੁਤ ਘੱਟ ਸਮੇਂ 'ਚ ਉਹਨਾਂ ਨੇ ਆਪਣੀ ਕਾਫੀ ਵੱਡੀ ਫੈਨ ਫੋਲੋਇੰਗ ਵੀ ਬਣਾ ਲਈ। ਤਾਨੀਆ ਨੂੰ ਅਜੇ ਤੱਕ ਸਪੋਰਟਿੰਗ ਰੋਲ 'ਚ ਹੀ ਦੇਖਿਆ ਗਿਆ ਹੈ ਅਤੇ ਹੁਣ ਬਹੁਤ ਹੀ ਜਲਦ ਐਮੀ ਵਿਰਕ ਨਾਲ ਉਹ ਲੀਡ 'ਚ ਨਜ਼ਰ ਆਉਣਗੇ ਪੰਜਾਬੀ ਫਿਲਮ ਸੁਫਨਾ ਵਿੱਚ, ਜਿਸ ਦਾ ਟ੍ਰੇਲਰ ਲਾਂਚ ਹੋ ਚੁੱਕਾ ਹੈ ਅਤੇ ਦਰਸ਼ਕਾਂ ਵੱਲੋਂ ਟ੍ਰੇਲਰ ਨੂੰ ਕਾਫੀ ਪਸੰਦ ਵੀ ਕੀਤਾ ਜਾ ਰਿਹਾ ਹੈ। ਪਰ ਇਸ ਖੂਬਸੂਰਤ ਐਕਟਰੈਸ ਦੇ ਮਾਤਾ ਪਿਤਾ ਤਾਨੀਆ ਨੂੰ ਬਣਾਉਣਾ ਚਾਹੁੰਦੇ ਸੀ ਡਾਕਟਰ ਅਤੇ ਅੱਜ ਇਸ ਵੀਡੀਓ 'ਚ ਤੁਹਾਡੇ ਨਾਲ ਇਹੀ ਜਾਣਕਾਰੀ ਸਾਂਝੀ ਕਰਨ ਜਾ ਰਹੇ ਹਾਂ ਕਿ ਕਿਹੜੀਆਂ ਸ਼ਰਤਾਂ ਤੋਂ ਬਾਅਦ ਤਾਨੀਆ ਨੂੰ ਇੰਟਰਟੇਨਮੈਂਟ ਇੰਡਸਟਰੀ 'ਚ ਆਉਣ ਦੀ ਪਰਮਿਸ਼ਨ ਮਿਲੀ। ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ ਪੰਜਾਬੀ ਮੂਵੀਜ਼ ਅੱਡਾ ਯੂਟਿਊਬ ਚੈਨਲ ਅਤੇ ਮੇਰਾ ਨਾਮ ਹੈ ਗਗਨਦੀਪ। ਦੋਸਤੋ, ਤਾਨੀਆ ਨੇ ਅਜੇ ਕੁਝ ਗਿਣਵੀਆਂ ਹੀ ਫਿਲਮਾਂ ਕੀਤੀਆਂ ਨੇ, ਪਰ ਤੁਹਾਨੂੰ ਕਿਸ ਫਿਲਮ 'ਚ ਤਾਨੀਆ ਦਾ ਕਿਰਦਾਰ ਪਸੰਦ ਆਇਆ ਕਮੈਂਟ ਕਰਕੇ ਜ਼ਰੂਰ ਦੱਸਿਓ ਔਰ ਪੂਰੀ ਜਾਣਕਾਰੀ ਲਈ ਵੀਡੀਓ ਨੂੰ ਅਖੀਰ ਤੱਕ ਜ਼ਰੂਰ ਦੇਖਿਓ ਅਤੇ ਜੇ ਜਾਣਕਾਰੀ ਪਸੰਦ ਆਈ ਤਾਂ ਵੀਡੀਓ ਨੂੰ ਲਾਈਕ ਕਰਨਾ ਵੀ ਨਾ ਭੁੱਲਿਓ। ਹੋਰ ਮਸ਼ਹੂਰ ਲੋਕਾਂ ਦੇ ਸਿਤਾਰਿਆਂ ਬਾਰੇ ਇੰਟਰਸਟਿੰਗ ਜਾਣਕਾਰੀ ਅਤੇ ਬਾਇਓਗ੍ਰਾਫੀਸ ਦੇਖਣ ਲਈ ਉੱਪਰ ਦਿੱਤੇ ਆਈ ਬਟਨ 'ਤੇ ਕਲਿੱਕ ਕਰਕੇ ਤੁਸੀਂ ਦੇਖ ਸਕਦੇ ਹੋ। ਸੋ ਜਾਣਦੇ ਹਾਂ ਹੁਣ ਤਾਨੀਆ ਦੀ ਲਾਈਫ ਅਤੇ ਕਰੀਅਰ ਦੇ ਬਾਰੇ। 6 ਮਈ 1993 ਨੂੰ ਤਾਨੀਆ ਦਾ ਜਨਮ ਜਮਸ਼ੇਦਪੁਰ ਝਾਰਖੰਡ 'ਚ ਹੋਇਆ। ਉਹਨਾਂ ਦੇ ਪਿਤਾ ਪੇਸ਼ੇ ਤੋਂ ਇੱਕ ਡਾਕਟਰ ਨੇ, ਬਾਅਦ 'ਚ ਉਹਨਾਂ ਦਾ ਪਰਿਵਾਰ ਅੰਮ੍ਰਿਤਸਰ ਆ ਕੇ ਵੱਸ ਗਿਆ। ਪਰਿਵਾਰ 'ਚ ਤਾਨੀਆ ਤੋਂ ਇਲਾਵਾ ਉਹਨਾਂ ਦੇ ਇੱਕ ਛੋਟੀ ਭੈਣ ਵੀ ਨੇ, ਤਮੰਨਾ। ਤਾਨੀਆ ਦੀ ਪੜ੍ਹਾਈ ਦੀ ਗੱਲ ਕਰੀਏ ਤਾਂ ਉਹਨਾਂ ਨੇ ਆਪਣੀ ਸਕੂਲਿੰਗ ਅੰਮ੍ਰਿਤਸਰ ਤੋਂ ਹੀ ਪੂਰੀ ਕੀਤੀ ਅਤੇ ਇੰਟੀਰੀਅਰ ਡਿਜ਼ਾਈਨਿੰਗ ਦੀ ਡਿਗਰੀ ਅੰਮ੍ਰਿਤਸਰ ਦੇ ਹੀ BBK DAV ਕਾਲਜ ਫੋਰ ਵੁਮੈਨ ਤੋਂ ਪੂਰੀ ਕੀਤੀ। ਇਸ ਤੋਂ ਬਾਅਦ ਉਹਨਾਂ ਨੇ ਪ੍ਰੋਜੈਕਟ ਮੈਨੇਜਮੈਂਟ 'ਚ ਮਾਸਟਰ ਡਿਗਰੀ ਹਾਸਲ ਕੀਤੀ। ਤਾਨੀਆ ਦੇ ਐਕਟਿੰਗ ਦੇ ਸ਼ੌਂਕ ਅਤੇ ਕਰੀਅਰ ਦੀ ਗੱਲ ਕਰੀਏ ਤਾਂ ਤਾਨੀਆ ਦਾ ਬਚਪਨ ਤੋਂ ਹੀ ਸੁਪਨਾ ਸੀ TV 'ਤੇ ਆਉਣ ਦਾ ਅਤੇ ਵੱਡੇ ਹੋ ਕੇ ਐਕਟਰੈਸ ਬਣਨਾ ਚਾਹੁੰਦੀ ਸੀ। ਪਰ ਹਰ ਪੰਜਾਬੀ ਪਰਿਵਾਰ ਦੀ ਤਰ੍ਹਾਂ ਹੀ ਤਾਨੀਆ ਦੇ ਮਾਤਾ ਪਿਤਾ ਵੀ ਚਾਹੁੰਦੇ ਸੀ ਕਿ ਉਹ ਪੜ੍ਹ ਲਿਖ ਕੇ ਡਾਕਟਰ ਬਣਨ। ਸੋ ਤਾਨੀਆ ਨੇ 11ਵੀਂ 12ਵੀਂ ਦੀ ਪੜ੍ਹਾਈ ਮੈਡੀਕਲ ਵਿੱਚ ਕੀਤੀ। ਤਾਨੀਆ ਪੜ੍ਹਨ ਵਿੱਚ ਕਾਫ਼ੀ ਹੁਸ਼ਿਆਰ ਸੀ ਅਤੇ 98% ਨੰਬਰ ਉਹਨਾਂ ਨੇ 12ਵੀਂ 'ਚ ਸਕੋਰ ਕੀਤੇ। ਪਰ ਤਾਨੀਆ ਡਾਕਟਰ ਨਹੀਂ ਬਣਨਾ ਚਾਹੁੰਦੇ ਸੀ ਅਤੇ ਇਸ ਲਈ ਉਹਨਾਂ ਨੇ ਇੰਟੀਰੀਅਰ ਡਿਜ਼ਾਇਨਿੰਗ 'ਚ ਗ੍ਰੈਜੂਏਸ਼ਨ ਪੂਰੀ ਕੀਤੀ। ਗ੍ਰੈਜੂਏਸ਼ਨ 'ਚ ਵੀ ਉਹਨਾਂ ਨੇ 98% ਨੰਬਰ ਸਕੋਰ ਕੀਤੇ। ਤਾਨੀਆ ਨੇ ਇੰਡੀਅਨ ਕਲਾਸੀਕਲ ਡਾਂਸ ਵੀ ਸਿੱਖਿਆ ਅਤੇ ਨੈਸ਼ਨਲ ਲੈਵਲ 'ਤੇ ਸਾਲ 2008 'ਚ ਅਵਾਰਡ ਵੀ ਜਿੱਤ ਚੁੱਕੇ ਨੇ। ਸਾਲ 2011 'ਚ ਤਾਨੀਆ ਨੇ ਮਿਸ ਅੰਮ੍ਰਿਤਸਰ ਕੰਪੀਟੀਸ਼ਨ 'ਚ ਵੀ ਹਿੱਸਾ ਲਿਆ ਅਤੇ ਇਸ ਨੂੰ ਵੀ ਜਿੱਤਿਆ। ਕਾਲਜ ਪੜ੍ਹਦੇ ਸਮੇਂ ਤਾਨੀਆ ਨੇ ਥੀਏਟਰ ਜੁਆਇਨ ਕੀਤਾ ਤਾਂ ਜੋ ਆਪਣੀ ਐਕਟਿੰਗ ਦੇ ਸਕਿੱਲਸ ਨੂੰ ਨਿਖਾਰ ਸਕਣ ਅਤੇ ਇਸ ਦੌਰਾਨ ਉਹਨਾਂ ਨੇ ਗੁਰੂ ਨਾਨਕ ਦੇਵ ਯੂਨੀਵਰਸਿਟੀ ਤੋਂ ਲਗਾਤਾਰ 6 ਵਾਰ ਬੈਸਟ ਐਕਟਰ ਆਫ ਦਾ ਈਅਰ ਦਾ ਖਿਤਾਬ ਵੀ ਆਪਣੇ ਨਾਮ ਕੀਤਾ। ਇਸ ਦੌਰਾਨ ਹੀ ਤਾਨੀਆ ਨੂੰ ਬਾਲੀਵੁੱਡ ਤੋਂ ਪਹਿਲੀ ਫਿਲਮ ਵੀ ਆਫਰ ਹੋਈ। ਇਹ ਸੁਪਰਹਿੱਟ ਫਿਲਮ ਦਾ ਨਾਮ ਸੀ ਸਰਬਜੀਤ, ਜਿਸ 'ਚ ਰਣਦੀਪ ਹੁੱਡਾ ਅਤੇ ਐਸ਼ਵਰਿਆ ਰਾਏ ਜਿਹੇ ਵੱਡੇ ਸਟਾਰ ਕੰਮ ਕਰ ਰਹੇ ਸੀ। ਫਿਲਮ 'ਚ ਤਾਨੀਆ ਨੂੰ ਰੋਲ ਆਫਰ ਹੋਇਆ ਸਰਬਜੀਤ ਦੀ ਬੇਟੀ ਦਾ, ਪਰ ਇਸੇ ਸਮੇਂ ਤਾਨੀਆ ਦੇ ਫਾਈਨਲ ਐਗਜ਼ਾਮ ਸੀ ਜਿਸ ਕਰਕੇ ਉਹਨਾਂ ਨੂੰ ਫਿਲਮ ਛੱਡਣੀ ਪਈ। ਤਾਨੀਆ ਦੇ ਮਾਤਾ ਜੀ ਉਹਨਾਂ ਨੂੰ ਡਾਕਟਰ ਬਣਾਉਣਾ ਚਾਹੁੰਦੇ ਸੀ, ਪਰ ਉਹਨਾਂ ਨੇ ਐਕਟਿੰਗ ਦਾ ਰਾਹ ਚੁਣਿਆ। ਉਹਨਾਂ ਦੇ ਪੇਰੈਂਟਸ ਨੇ ਉਹਨਾਂ ਨੂੰ ਇਸ ਖੇਤਰ 'ਚ ਅੱਗੇ ਵਧਣ ਤੋਂ ਪਹਿਲਾਂ ਉਹਨਾਂ ਸਾਹਮਣੇ ਇਹ ਸ਼ਰਤ ਰੱਖੀ ਕਿ ਪਹਿਲਾਂ ਉਹ ਆਪਣੀ ਮਾਸਟਰਸ ਤੱਕ ਦੀ ਪੜ੍ਹਾਈ ਪੂਰੀ ਕਰਨਗੇ ਤਾਂ ਕਿ ਜੇ ਉਹ ਫਿਲਮਾਂ ਦੇ ਖੇਤਰ 'ਚ ਕਾਮਯਾਬ ਨਾ ਹੋ ਸਕਣ ਤਾਂ ਉਹ ਇੰਨਾ ਕੁ ਪੜ੍ਹੇ ਲਿਖੇ ਹੋਣ ਕਿ ਆਪਣਾ ਕੋਈ ਹੋਰ ਕੰਮ ਕਰ ਸਕਣ। ਗ੍ਰੈਜੂਏਸ਼ਨ ਕਰਨ ਮਗਰੋਂ ਤਾਨੀਆ ਆਪਣੀ ਮਾਸਟਰਸ ਦੀ ਪੜ੍ਹਾਈ ਲਈ ਕੈਨੇਡਾ ਚਲੇ ਗਏ। ਤਾਨੀਆ ਦੇ ਫਿਲਮੀ ਸਫ਼ਰ ਦੀ ਸ਼ੁਰੂਆਤ ਦੀ ਗੱਲ ਕਰੀਏ ਤਾਂ ਉਹਨਾਂ ਦਾ ਇਹ ਸਫ਼ਰ ਸ਼ੁਰੂ ਹੋਇਆ ਪੰਜਾਬੀ ਫਿਲਮ ਸਨ ਆਫ ਮਨਜੀਤ ਸਿੰਘ ਦੇ ਨਾਲ ਅਤੇ ਇੱਥੇ ਤੋਂ ਹੀ ਉਹਨਾਂ ਦਾ ਕਰੀਅਰ ਸ਼ੁਰੂ ਹੋਇਆ। ਤਾਨੀਆ ਨੇ ਸਨ ਆਫ ਮਨਜੀਤ ਸਿੰਘ ਫਿਲਮ ਦਾ ਸ਼ੂਟ ਪਹਿਲਾਂ ਕੀਤਾ, ਪਰ ਇਹ ਫਿਲਮ ਰਿਲੀਜ਼ ਹੋਈ ਕਿਸਮਤ ਫਿਲਮ ਤੋਂ ਬਾਅਦ। ਐਮੀ ਵਿਰਕ ਨਾਲ ਕਿਸਮਤ ਫਿਲਮ 'ਚ ਤਾਨੀਆ ਸੈਕਿੰਡ ਲੀਡ 'ਚ ਨਜ਼ਰ ਆਏ। ਫਿਲਮ ਸੁਪਰਹਿੱਟ ਰਹੀ ਅਤੇ ਇਸ ਫਿਲਮ ਦੇ 1 ਮਹੀਨੇ ਬਾਅਦ ਹੀ ਰਿਲੀਜ਼ ਹੋਈ ਸਨ ਆਫ ਮਨਜੀਤ ਸਿੰਘ। ਇਸ ਫਿਲਮ 'ਚ ਵੀ ਤਾਨੀਆ ਸਪੋਰਟਿੰਗ ਰੋਲ 'ਚ ਨਜ਼ਰ ਆਏ। ਇਹ ਵੀ ਫਿਲਮ ਸੁਪਰਹਿੱਟ ਰਹੀ, ਦੋਨਾਂ ਫਿਲਮਾਂ ਨੂੰ ਦਰਸ਼ਕਾਂ ਨੇ ਬਹੁਤ ਪਸੰਦ ਕੀਤਾ। ਤਾਨੀਆ ਨੇ ਚਾਹੇ ਦੋਨਾਂ ਫਿਲਮਾਂ 'ਚ ਸਪੋਰਟਿੰਗ ਰੋਲ ਨਿਭਾਇਆ, ਪਰ ਉਹ ਆਪਣੀ ਐਕਟਿੰਗ ਨਾਲ ਪੰਜਾਬੀ ਆਡੀਅੰਸ ਦੇ ਦਿਲਾਂ 'ਚ ਥਾਂ ਬਣਾਉਣ 'ਚ ਕਾਮਯਾਬ ਰਹੇ। ਇਸ ਤੋਂ ਬਾਅਦ ਗੁੱਡੀਆਂ ਪਟੋਲੇ 'ਚ ਨਿਕੋਲ ਨਾਮ ਦੀ ਕੁੜੀ ਦਾ ਕਿਰਦਾਰ ਨਿਭਾਇਆ ਅਤੇ ਫਿਰ ਤਾਨੀਆ ਨਜ਼ਰ ਆਏ ਰੱਬ ਦਾ ਰੇਡੀਓ 2 ਵਿੱਚ। 2019 'ਚ ਰਿਲੀਜ਼ ਹੋਈਆਂ ਇਹ ਦੋਨੇ ਫਿਲਮਾਂ ਵੀ ਸੁਪਰਹਿੱਟ ਰਹੀਆਂ। ਇਹਨਾਂ ਸਾਰੀਆਂ ਫਿਲਮਾਂ 'ਚ ਤਾਨੀਆ ਲੀਡ ਰੋਲ 'ਚ ਨਜ਼ਰ ਨਹੀਂ ਆਏ, ਪਰ 14 ਫਰਵਰੀ 2020 ਨੂੰ ਰਿਲੀਜ਼ ਹੋਣ ਜਾ ਰਹੀ ਫਿਲਮ ਸੁਫਨਾ 'ਚ ਤਾਨੀਆ ਐਮੀ ਵਿਰਕ ਦੇ ਨਾਲ ਲੀਡ ਰੋਲ 'ਚ ਦਿਖਾਈ ਦੇਣਗੇ। ਫਿਲਮ ਦਾ ਟ੍ਰੇਲਰ ਰਿਲੀਜ਼ ਹੋ ਚੁੱਕਾ ਹੈ ਜਿਸ ਨੂੰ ਦਰਸ਼ਕਾਂ ਵੱਲੋਂ ਕਾਫੀ ਪਸੰਦ ਕੀਤਾ ਜਾ ਰਿਹਾ ਹੈ ਅਤੇ ਬਾਕੀ ਫਿਲਮਾਂ ਦੇ ਵਾਂਗੂ ਹੀ ਇਸ ਫਿਲਮ ਦੇ ਵੀ ਸੁਪਰਹਿੱਟ ਹੋਣ ਦੀ ਉਮੀਦ ਕੀਤੀ ਜਾ ਰਹੀ ਹੈ। ਤਾਨੀਆ ਫਿਲਮਾਂ ਨੂੰ ਲੈ ਕੇ ਥੋੜ੍ਹਾ ਚੂਜ਼ੀ ਨੇ ਅਤੇ ਉਹਨਾਂ ਦਾ ਕਹਿਣਾ ਹੈ ਕਿ ਉਹ ਇੰਡਸਟਰੀ 'ਚ ਕੰਮ ਘੱਟ ਹੀ ਕਰਨਗੇ ਤਾਂ ਜੋ ਉਹਨਾਂ ਦੇ ਚਾਹੁਣ ਵਾਲਿਆਂ ਨੂੰ ਕੰਮ ਕੁਆਲਿਟੀ ਦਾ ਅਤੇ ਵਧੀਆ ਦੇਖਣ ਨੂੰ ਮਿਲੇ। ਦੋਸਤੋ, ਤਾਨੀਆ ਨੂੰ ਐਕਟਿੰਗ ਦੇ ਸ਼ੌਂਕ ਦੇ ਨਾਲ ਹੀ ਜਾਨਵਰਾਂ ਨਾਲ ਵੀ ਬਹੁਤ ਜ਼ਿਆਦਾ ਪਿਆਰ ਹੈ ਅਤੇ ਉਹਨਾਂ ਨੇ ਇੱਕ ਇੰਟਰਵਿਊ ਦੇ ਦੌਰਾਨ ਦੱਸਿਆ ਕਿ ਉਹਨਾਂ ਕੋਲ 12 ਡੋਗਜ਼ ਨੇ। ਫਿਲਹਾਲ ਤਾਨੀਆ ਕੈਨੇਡਾ ਟੋਰਾਂਟੋ 'ਚ ਰਹਿ ਰਹੇ ਨੇ ਅਤੇ ਫਿਲਮਾਂ ਦੀ ਸ਼ੂਟਿੰਗ ਅਤੇ ਹੋਰ ਪ੍ਰੋਜੈਕਟਸ ਲਈ ਪੰਜਾਬ ਆਉਂਦੇ ਰਹਿੰਦੇ ਨੇ। ਸੋ ਦੋਸਤੋ, ਕਿਵੇਂ ਦੀ ਲੱਗੀ ਤੁਹਾਨੂੰ ਤਾਨੀਆ ਦੇ ਬਾਰੇ ਇਹ ਜਾਣਕਾਰੀ? ਉਮੀਦ ਕਰਦੇ ਹਾਂ ਕਿ ਇਸ ਖੂਬਸੂਰਤ ਐਕਟਰੈਸ ਦੇ ਬਾਰੇ ਤੁਹਾਨੂੰ ਜਾਣ ਕੇ ਵਧੀਆ ਲੱਗਿਆ ਹੋਣਾ ਹੈ। ਤਾਨੀਆ ਦੇ ਵੱਲੋਂ ਕਿਸ ਫਿਲਮ 'ਚ ਕੀਤੀ ਐਕਟਿੰਗ ਤੁਹਾਨੂੰ ਵਧੀਆ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਿਓ। ਔਰ ਜੇ ਇਨਫੋਰਮੇਸ਼ਨ ਪਸੰਦ ਆਈ ਤਾਂ ਵੀਡੀਓ ਨੂੰ ਲਾਈਕ ਕਰਨ ਦੇ ਨਾਲ ਹੀ ਸ਼ੇਅਰ ਵੀ ਜ਼ਰੂਰ ਕਰ ਦੇਣਾ। ਅੱਜ ਦੀ ਵੀਡੀਓ
ਮਿਲਦੇ ਹਾਂ ਅਗਲੀ ਵੀਡੀਓ 'ਚ ਇੱਕ ਨਵੀਂ ਜਾਣਕਾਰੀ ਦੇ ਨਾਲ। ਉਦੋਂ ਤੱਕ ਜੁੜੇ ਰਹੋ ਚੈਨਲ ਦੇ ਨਾਲ। ਚੈਨਲ ਅਪਡੇਟਸ ਲਈ ਪੰਜਾਬੀ ਮੂਵੀਜ਼ ਅੱਡਾ ਯੂਟਿਊਬ ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਪਹਿਲਾਂ ਨੋਟੀਫਿਕੇਸ਼ਨ ਲੈਣ ਲਈ ਬੈੱਲ ਆਈਕਨ 'ਤੇ ਪ੍ਰੈਸ ਕਰੋ।